कनैक्ट एफ एम कैनेडा दे विच तुहाडा स्वागत है। मैं मनप्रीत रंधावा। मैनू इस गल की कोई जानकारी नहीं, ना ही किसी गल का इलम कि तुहाडी सारयां दी लॉटरी दे विच किन्नी कु दिलचस्पी है, किन्ना कु तुसीं इंट्रस्ट लैंदे हो, किन्नी कु शिद्दत दे नाल तुसीं जाणदे हो लॉटरी का टिकट खरीदण, ते किन्नी कु तुहाडी उम्मीद आ कि तुहाडा भी करोड़ां रुपए का इनाम निकले। पर हाँ, जिहड़ियां सूबा सरकारां हुंदियां ने उन्हां दा इंट्रस्ट भी ते उन्हां दी दिलचस्पी इस करके बहुत हुंदी आ क्योंकि उन्हां नूं लॉटरी दे विच्चों करोड़ां दा रेवेन्यू मिलदा, उन्हां दा मालिया जनरेट हुंदा। पर हुण कुछ डिस्ट्रीब्यूटर्स ने एक शिकायत की आ, और शिकायत भी की आ पंजाब दे मुख्यमंत्री भगवंत मान नूं। भगवंत मान नूं उन्हां ने लिखिया, कहिंदे जिहड़ा सूबा यानी कि पंजाब अज तो 10-12 साल पहलां 200 करोड़ तो लैके 250 करोड़ तक का मालिया कमाउंदा सी लॉटरी दे विच्चों, की कारण आ कि वह अज केवल 30 करोड़ ते रह गया। वह चाहते ने कि पंजाब दे मुख्यमंत्री भगवंत मान इस गल की तफतीश करवाउण, इस गल की जांच करवाउण, ता कि जेडे कुछ अफसर ने या कुछ डिस्ट्रीब्यूटर्स ने या जेडे इस सिस्टम नूं चला रहे ने घट्टो घट उन्हां नूं बेनकाब किया जा सके। वैसे जेडे पंजाब दे फाइनेंस मिनिस्टर ने या वित्त मंत्री ने हरपाल सिंह चीमा, वह भी इस गल का नोटिस लैके इसकी जांच करवा सकते हैं क्योंकि ये जिहड़ा लॉटरी का महकमा उन्हां कोल ही आ। देखते हैं कि पंजाब सरकार आने वाले दिनों दे विच इस उत्ते की कदम लेंदी है। पर नाल दी नाल अज मैं तुहाडे नाल एक होर भी गल करनी आ क्योंकि पिछले दिनों दे विच नो कॉन्फिडेंस मोशन ते भारत दे प्रधानमंत्री नरेंद्र मोदी ने भी अपना भाषण दिता। उस तो पहला कांग्रेस के लीडर जिन्हां दी हुण मैंबरशिप बहाल हो गई है राहुल गांधी, उन्हां ने भी भाषण दिता। पर हैरानी उदों हुई जदों सोशल मीडिया ते राहुल गांधी नूं वध देखिया गया। हालांकि अज भी भारत दे प्रधानमंत्री नरेंद्र मोदी दी जिहड़ी फॉलोइंग आ उह चाहे तुसीं यूट्यूब ते लै लो, चाहे फेसबुक ते, चाहे ट्विटर ते, यानी कि तमाम सोशल मीडिया ते राहुल गांधी तो किते वध आ। पर इस दे बावजूद भी राहुल गांधी नूं क्यों देखिया गया? हालांकि मैं तुहानूं दसदा, मैनूं ना तां राहुल गांधी दी कोई स्पीच बहुत ज़्यादा पसंद आई क्योंकि इस तो किते बेहतर वो कर सकते सी, उन्हां कोले मौका सी। ते भारत दा जिहड़े प्रधानमंत्री ने उन्हां दा जिहड़ा भाषण सी इन्ना लंबा सी, इन्ना उबाऊ सी कि वह भी बिल्कुल देखण दा मज़ा नहीं आया। जो उन्हां नूं गल्लां कहणियां चाहीदियां सी उन्हां ने शायद नहीं कहियां। इस नूं भी जानण दी कोशिश करांगे कि राहुल गांधी नूं अचानक सोशल मीडिया ते इन्ना समर्थन क्यों मिलिया, और मैं तुहानूं इह सारा कुछ आंकड़िया दे नाल समझाऊंगा। बीते 15 जुलाई नूं, यानी कि इस साल की 15 जुलाई नूं, पंजाब दे मुख्यमंत्री भगवंत मान नूं एक ईमेल मिलती है, और ये ईमेल जिहड़ी आ उह पंजाब दे विच जिहड़ा लॉटरी का बिजनेस करते ने या इस लॉटरी का धंधा करते ने वह डिस्ट्रीब्यूटर्स उन्होंने लिखी हुंदी आ, और उहदे विच पंजाब दे मुख्यमंत्री नूं कई तरह के सुझाव भी दिंदे आ ते कई तरह दीआं जानकारियां भी दिंदे आ। ते इह वी कहिंदे ने कि इह सारे स्कैम की जिहड़ा कि इह दसदे ने कि घट्टो घट 900 करोड़ का इहदी जांच करवाई जाए। हुण उह कहिंदे कि नहीं, इहदे विच एक खास डिस्ट्रीब्यूटर वह हुंदे ने जिन्हां दा नाम आ अरुण जोत सिंह सोढी। ये सोल सैलिंग एजेंट आ पंजाब दे रहे, सोल सैलिंग एजेंट हुंदा जिन्हों सारे सूबे दे अधिकार मिले होण कि उन्हें लॉटरियां वेचनियां खरीदनियां, ये सारा कुछ उहदे कोल इख्तियार हुंदे आ। इन्होंने ये गल कही कि सन 2008 तक तो पंजाब का जिहड़ा मालिया सी वह 150 या 200 या 250 करोड़ तक का भी सी, ते की कारण है कि यह 35 तो हुण 30 करोड़ तक भी आ गया? इस गल नूं विचारन दी लोड़ आ। ते नाल ही नाल उन्होंने 25 मार्च की एक बैठक का भी जिक्र किया जिहड़ी पंजाब दे वित्त मंत्री हरपाल सिंह चीमा ने लई सी, उन्हां दे अगवाई दे विच होई सी। नाल दी नाल जिहड़े प्रिंसीपल सैकटरी फाइनैंस ने अजॉय कुमार सिन्हा, वह भी इहदे विच मौजूद हुंदे ने, ते डायरैक्टर लॉटरीज़ अमनदीप बांसल वह भी उत्थे मौजूद हुंदे आ। ते इह सारे डिस्ट्रीब्यूटर्स इन्हां नूं सुझाव यह दिंदे आ कि जिहड़े तुसीं टेंडर कढ़दे हो वह सारयां लई बराबर करो, सारयां लई जिहड़ा लैवल प्लेइंग फील्ड च बिजनेस करन दा इको जिहा होना चाहिए, मौके इको जिहे होने चाहिए आ। सो इस करके तुसीं एक खास व्यक्ति नूं उन्हों लाभ ना पहुँचाओ या उहदे हितों का किसी तरह ध्यान ना रखो, बल्कि ये जिहड़ी कंपनी की गल कर रहे होंदे आ उस कंपनी का नाम है फ्यूचर गेमिंग एंड होटल सर्विसिज प्राइवेट लिमिटेड। मार्टिन सेंटिगो नाम के व्यक्ति की एक कंपनी आ, उहदा भी नाम ये लिखते हैं, और ये भी गल करते हैं कि पिछली बारी जो टेंडर कढ़े गए या टेंडर लए
ਉਹਦੇ ਵਿੱਚ ਤਿੰਨੇ ਦੀਆਂ ਤਿੰਨੇ ਕੰਪਨੀਆਂ ਇਸੇ ਇੱਕ ਵਿਅਕਤੀ ਦੀਆਂ ਹੁੰਦੀਆਂ, ਇਸੇ ਇੱਕ ਕੰਪਨੀ ਦੀ ਜਿਹੜੀਆਂ ਇਹਨਾਂ ਨੂੰ ਲੋਟਰੀਜ਼ ਮਿਲਦੀਆਂ ਨੇ। ਇਹ ਧਿਆਨ ਦੇ ਵਿੱਚ ਤਾਂ ਲਿਆ ਦਿੰਦੇ ਨੇ ਅਤੇ ਪਰ ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ। ਨਾਲ ਦੀ ਨਾਲ ਇਹ ਵੀ ਦੱਸਦੇ ਨੇ ਕਿ ਦੇਖੋ ਕੇਰਲ ਦੇ ਵਿੱਚ 1500 ਕਰੋੜ ਦਾ ਉੱਥੋਂ ਦੀ ਸਰਕਾਰ ਮਾਲੀਆ ਕਮਾ ਰਹੀ ਆ। ਨਾਲ ਦੀ ਨਾਲ ਗੋਆ ਇੱਕ ਛੋਟੀ ਜਿਹੀ ਸਟੇਟ ਆ, ਉਹ 400 ਕਰੋੜ ਦਾ, ਅਤੇ ਸਿੱਕਮ ਉਸ ਤੋਂ ਵੀ ਛੋਟੀ ਆ, ਉਹ 450 ਕਰੋੜ ਦਾ ਮਾਲੀਆ ਕਮਾਉਂਦੀ ਆ ਲੋਟਰੀ ਦੇ ਵਿੱਚੋਂ। ਅਤੇ ਤੁਸੀਂ ਇਸ ਤਰ੍ਹਾਂ ਦਾ ਮਾਡਲ ਕਿਉਂ ਨਹੀਂ ਫੋਲੋ ਕਰਦੇ? ਇਸ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਦੀ ਵੀ ਉਹ ਉਦਾਹਰਨ ਦਿੰਦੇ ਨੇ, ਬਲਕਿ ਉਹਨਾਂ ਦਾ ਨਾਂ ਲਿਖ ਕੇ ਇਹ ਕਹਿੰਦੇ ਨੇ ਕਿ ਬਤੌਰ ਵਿੱਤ ਮੰਤਰੀ ਇਹਨਾਂ ਨੇ ਇੱਕ ਤਰ੍ਹਾਂ ਪੰਜਾਬ ਦੇ ਹਿੱਤਾਂ ਦੇ ਨਾਲ ਸਮਝੌਤਾ ਕੀਤਾ। ਬਲਕਿ ਜਿਹੜੀ ਭਾਸ਼ਾ ਉਹ ਲਿਖਦੇ ਨੇ, ਉਹ ਕਹਿੰਦੇ ਮਨਪ੍ਰੀਤ ਸਿੰਘ ਬਾਦਲ ਨੇ ਹਿੱਤ ਪੰਜਾਬ ਦੇ ਵੇਚਤੇ। ਇਹ ਤਾਂ ਸਾਰਾ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਮਨਪ੍ਰੀਤ ਸਿੰਘ ਬਾਦਲ ਨੇ ਪੰਜਾਬ ਦੇ ਵਿੱਤੀ ਹਿੱਤਾਂ ਨੂੰ, ਖਾਸ ਤੌਰ 'ਤੇ ਲੋਟਰੀ ਦੇ ਮਹਿਕਮੇ ਨੂੰ ਕਿਸ ਤਰ੍ਹਾਂ ਕੰਪਰੋਮਾਈਜ਼ ਕੀਤਾ। ਹੁਣ ਤੁਸੀਂ ਯਾਦ ਕਰੋ, ਮੈਨੂੰ ਸੰਨ 2018 ਦੀ ਉਹ ਗੱਲ ਯਾਦ ਆਉਂਦੀ ਆ ਜਦੋਂ ਮਨਪ੍ਰੀਤ ਬਾਦਲ ਨੇ ਇਹ ਗੱਲ ਕਹੀ ਸੀ ਕਿ ਦੇਖੋ ਜੀ ਕੇਰਲ ਨੇ 8700 ਕਰੋੜ ਦਾ ਮਾਲੀਆ ਕਮਾਇਆ, ਰੈਵਨਿਊ ਜਨਰੇਟ ਕੀਤਾ ਇਕੱਲੇ ਲੋਟਰੀ 'ਚੋਂ, ਅਤੇ ਪੰਜਾਬ ਦਾ ਉਦੋਂ ਮਾਲੀਆ ਕੇਵਲ 55 ਕਰੋੜ ਸੀ। ਕਹਿੰਦੇ ਵੀ ਸਾਨੂੰ ਬੜਾ ਇੰਸਪਾਇਰ ਕਰਦਾ ਅਤੇ ਸਾਨੂੰ ਇਹ ਮਾਡਲ ਫੋਲੋ ਕਰਨਾ ਚਾਹੀਦਾ। ਅਤੇ ਉਸ ਤੋਂ ਬਾਅਦ 4 ਸਾਲ ਤੱਕ ਉਹ ਵਿੱਤ ਮੰਤਰੀ ਰਹੇ ਆ, ਪਰ ਮਾਲੀਆ ਤਾਂ ਕਦੇ ਵਧਿਆ ਹੀ ਨਹੀਂ, ਮਾਲੀਆ ਤਾਂ ਬਲਕਿ ਉਸ ਤੋਂ ਵੀ ਘੱਟ ਗਿਆ। ਸੋ ਇਸ ਕਰਕੇ ਇਹ ਹੁਣ ਪੰਜਾਬ ਦੇ ਜਿਹੜੇ ਸਾਬਕਾ ਵਿੱਤ ਮੰਤਰੀ ਆ, ਜਿਹੜੇ ਆਲਰੇਡੀ 2 ਪਲਾਟਾਂ ਦੇ ਕੇਸ ਦੇ ਵਿੱਚ ਫਸੇ ਹੋਏ ਆ, ਇਸ 'ਤੇ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਾਂਚ ਦੀ ਲੋੜ ਆ। ਪਰ ਉਦੋਂ ਜਿਹੜੇ ਡਿਸਟ੍ਰੀਬਿਊਟਰ ਸੀ, ਤੁਸੀਂ ਦੇਖੋ ਜਦੋਂ ਉਹਨਾਂ ਦੀ ਗੱਲ ਸਰਕਾਰ ਨੇ ਕਿਸੇ ਤਰ੍ਹਾਂ ਸੁਣੀ ਨਹੀਂ, ਉਹ ਨਾਲ ਦੀ ਨਾਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚਲੇ ਗਏ ਅਤੇ ਉੱਥੇ ਕੇਸ ਲੱਗ ਜਾਂਦਾ ਹਾਈ ਕੋਰਟ ਦੇ ਚੀਫ ਜਸਟਿਸ ਰਵੀ ਸ਼ੰਕਰ ਝਾ ਕੋਲੇ। ਅਤੇ ਜਦੋਂ ਪੰਜਾਬ ਸਰਕਾਰ ਨੂੰ ਪਤਾ ਲੱਗਦਾ, ਉਹ ਇੱਕੋ ਦਮ ਸਾਰੇ ਦੇ ਸਾਰੇ ਟੈਂਡਰ ਕੈਂਸਲ ਕਰ ਦਿੰਦੀ ਹੈ। ਅੱਜ ਤੱਕ ਨਵੀਂ ਟੈਕਨੀਕਲ ਬਿੱਡ ਨਹੀਂ ਕੱਢੀ ਗਈ। ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਇਹ ਸਾਰੇ ਦਾ ਸਾਰਾ ਮਾਮਲਾ ਐਕਸਪੋਜ਼ ਹੋ ਜੂਗਾ। ਔਰ ਜਿਹੜੇ ਅਫਸਰ ਜਾਂ ਜਿਹੜੇ ਅਧਿਕਾਰੀ ਜਾਂ ਜਿਹੜੇ ਕੁਛ ਡਿਸਟ੍ਰੀਬਿਊਟਰ ਵੀ ਇਹਨਾਂ ਸਾਰੇ ਘੁਟਾਲੇ ਦੇ ਨਾਲ, ਇਸ ਸਾਰੇ ਘਪਲੇ ਦੇ ਨਾਲ, ਇਸ ਸਾਰੇ ਸਕੈਮ ਦੇ ਨਾਲ ਮਿਲੇ ਹੋਏ ਆ, ਉਹ ਵੀ ਐਕਸਪੋਜ਼ ਹੋ ਜਾਣਗੇ। ਸੋ ਦੇਖਦੇ ਹਾਂ। ਪਰ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਦਾ, ਇਹ ਜਿਹੜਾ ਅਰੁਣਜੋਤ ਸਿੰਘ ਸੋਢੀ ਸੀ, ਇਹਨਾਂ ਨੇ ਬਲਕਿ ਇੱਕ ਹੋਰ ਪਟੀਸ਼ਨ ਵੀ ਲਾਈ ਆ, ਜਿਹਦਾ ਨੋਟਿਸ ਪਿਛਲੇ ਬੀਤੇ 11 ਅਗਸਤ ਨੂੰ ਹੋਇਆ ਔਰ ਪੰਜਾਬ ਸਰਕਾਰ ਨੂੰ ਹੋਇਆ, ਔਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਜਨਵਰੀ ਦੇ ਮਹੀਨੇ ਤੱਕ, ਜਨਵਰੀ ਸੰਨ 2024 ਤੱਕ ਇਹਦਾ ਜਵਾਬ ਦਿਓ। ਔਰ ਇਸ ਦੇ ਵਿੱਚ ਜਸਟਿਸ ਜਸਜੀਤ ਸਿੰਘ ਬੇਦੀ, ਜਸਟਿਸ ਜਸਜੀਤ ਸਿੰਘ ਬੇਦੀ ਨੇ ਇਹ ਗੱਲ ਕਹੀ ਆ ਕਿ ਪੰਜਾਬ ਸਰਕਾਰ ਨੂੰ, ਬਲਕਿ ਉਹਨਾਂ ਨੇ ਇੱਕ ਲਾਈਨ 'ਚ ਲਿਖਿਆ ਕਿ ਨੋਟਿਸ ਆਫ ਮੋਸ਼ਨ ਇਹਨਾਂ ਨੂੰ ਕਰ ਦਿਓ। ਹੁਣ ਇਹਦੇ ਵਿੱਚ ਪ੍ਰੇਅਰ ਕੀ ਆ? ਉਹ ਕਹਿੰਦੇ ਜਿਹੜੀ ਆਨਲਾਈਨ ਲੋਟਰੀ ਆ ਅਤੇ ਜਿਹੜੀ ਪੇਪਰ ਲੋਟਰੀ ਹੈ, ਪੇਪਰ ਲੋਟਰੀ ਉਹ ਹੁੰਦੀ ਹੈ ਜਿਹੜੀ ਆਪਾਂ ਟਿਕਟਾਂ ਖਰੀਦਦੇ ਹਾਂ, ਅਤੇ ਆਨਲਾਈਨ ਲੋਟਰੀ ਜਿਹੜੀ ਆਪਾਂ ਆਨਲਾਈਨ ਜਾ ਕੇ ਆਪਾਂ ਖੇਡਦੇ ਹਾਂ, ਆਮ ਤੌਰ 'ਤੇ ਇੰਟਰਨੈਟ 'ਤੇ ਜਿਹੜਾ ਸਾਰਾ ਕੁਛ ਆਉਂਦਾ, ਉਹਦੇ ਵਿੱਚ ਵੀ ਬਹੁਤ ਵੱਡਾ ਕਪਲਾ ਇਸੇ ਚੀਜ਼ ਨੂੰ ਇਹਨਾਂ ਨੇ ਉਜਾਗਰ ਕੀਤਾ ਕਿ ਜਿਹੜਾ ਆਨਲਾਈਨ ਲੋਟਰੀ ਆ ਉਹਦੇ ਵਿੱਚ ਇਹ ਸਾਰੀ ਜਿਹੜੀ ਗੇਮ ਹੁੰਦੀ ਆ, ਇਹ ਸਾਰੀ ਖੇਡ ਹੁੰਦੀ ਆ, ਉਹਦੇ ਵਿੱਚ ਹੀ ਜਿਹੜਾ ਰੈਵਨਿਊ ਦਾ ਲੌਸ ਹੁੰਦਾ। ਕਿਉਂਕਿ ਇਹ ਡਿਸਟ੍ਰੀਬਿਊਟਰ ਕਰਦੇ ਕੀ ਆ ਕਿ ਫੋਟੋਆਂ ਖਿੱਚ ਖਿੱਚ ਕੇ ਲੋਟਰੀ ਦੀਆਂ ਟਿਕਟਾਂ ਪਾਈ ਜਾਂਦੇ ਆ। ਮੰਨ ਲਓ, ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਜਿਹਦੇ ਨਾਲ ਤੁਸੀਂ ਬਿਹਤਰ ਢੰਗ ਨਾਲ ਸਮਝ ਸਕਦੇ ਹੋ। 1 ਲੱਖ ਲੋਟਰੀ ਦੀ ਟਿਕਟ ਆਨਲਾਈਨ ਤੁਸੀਂ ਵੇਚਤੀ, ਫਿਜ਼ੀਕਲੀ ਨਹੀਂ, ਪੇਪਰ ਲੋਟਰੀ ਨਹੀਂ, ਆਨਲਾਈਨ ਫੋਟੋਆਂ ਭੇਜਤੀਆਂ, ਬਾਅਦ ਦੇ ਵਿੱਚ 10,000 ਉਹ 'ਚੋਂ ਰੱਖ ਲਈਆਂ, ਯਾਨੀ ਕਿ ਉਹਨੂੰ ਡਰੋ ਦੇ ਵਿੱਚ ਪਾਇਆ ਹੀ ਨਹੀਂ। ਅਤੇ ਜਦੋਂ ਉਹਨੂੰ ਪਾਇਆ ਹੀ ਨਹੀਂ ਤਾਂ ਉਹਦਾ ਇਨਾਮ ਕੀ ਨਿਕਲਣਾ? ਕੇਵਲ ਅਤੇ ਕੇਵਲ 90,000 ਦਾ ਇਨਾਮ ਨਿਕਲੂਗਾ, ਜਿਹਦਾ ਵੀ ਇਨਾਮ ਆਊਗਾ। ਅਤੇ ਉਹਨਾਂ ਨੂੰ ਲੱਗੂਗਾ ਜਿਹੜੇ 10,000 ਵਾਲੇ ਆ ਕਿ ਸਾਡਾ ਤਾਂ ਚਲੋ ਅਖਬਾਰਾਂ ਤੋਂ ਪੜ੍ਹ ਕੇ ਉਹਨਾਂ ਦਾ ਨਾਮ ਜਦੋਂ ਨਹੀਂ ਨਿਕਲਿਆ ਹੋਊਗਾ, ਇਸ ਤੋਂ ਬਾਅਦ ਉਹ ਚੁੱਪ ਕਰਕੇ ਬੈਠ ਜਾਣਗੇ। ਪਰ ਉਹ ਸਾਰਾ ਪੈਸਾ ਇਹਨਾਂ ਡਿਸਟ੍ਰੀਬਿਊਟਰਸ ਦੀ ਜਾਂ ਉਹਨਾਂ ਅਧਿਕਾਰੀਆਂ ਦੀ ਜੇਬ ਦੇ ਵਿੱਚ ਜਾਂਦਾ। ਪਰ ਇਸੇ ਕਰਕੇ ਇਹਨੂੰ ਲਗਭਗ 900 ਕਰੋੜ ਦਾ ਘਪਲਾ ਕਿਹਾ ਜਾ ਰਿਹਾ। ਹਰ ਰੋਜ਼ 2 ਕਰੋੜ ਦੇ ਕਰੀਬ ਇਹਦੇ ਤੋਂ ਕਮਾਇਆ ਜਾਂਦਾ। ਅਤੇ ਤੁਸੀਂ ਦੇਖੋ, ਮਹੀਨੇ ਦਾ 60 ਕਰੋੜ ਅਤੇ ਸਾਲ ਦਾ ਤੁਸੀਂ ਆਪਣੇ ਆਪ ਇਹਦਾ ਹਿਸਾਬ ਲਾ ਸਕਦੇ ਹੋ। ਹੁਣ ਦੇਖਦੇ ਹਾਂ ਕਿ ਪੰਜਾਬ ਸਰਕਾਰ ਕਿੰਨੀ ਕੁ ਮੁਸਤੈਦ ਹੋ ਕੇ ਇਸ 'ਤੇ ਕੰਮ ਕਰਦੀ ਹੈ, ਇਹਦੀ ਚੰਗੀ ਤਰ੍ਹਾਂ ਤਫਤੀਸ਼ ਕਰਦੀ ਹੈ, ਜਾਂ ਕੇਵਲ ਸਿਰਫ ਰੌਲਾ ਪਾਈ ਜਾਣਾ ਕਿ ਹਾਂ ਸਾਡਾ ਮਾਲੀਆ ਨਹੀਂ ਆਉਂਦਾ, ਸਾਨੂੰ ਸਰਕਾਰ ਪੈਸੇ ਨਹੀਂ ਦਿੰਦੇ। ਇਹ ਮਾਲੀਆ ਵੀ ਤੁਹਾਡਾ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਵਿਚੋਲੀਏ ਆ, ਜਿਹੜੇ ਕੋਈ ਸਰਕਾਰ ਦੇ ਨਾਲ ਮਿਲੇ ਆ ਜਾਂ ਅਫਸਰਾਂ ਦੇ ਨਾਲ ਮਿਲੇ ਆ, ਉਹ ਵੀ ਤੁਹਾਡਾ ਸਾਰੇ ਦਾ ਸਾਰਾ ਮਾਲੀਆ ਖਾਈ ਜਾ ਰਿਹਾ ਔਰ ਸਰਕਾਰ ਦਾ ਇੱਕ ਬਹੁਤ ਵੱਡਾ ਨੁਕਸਾਨ ਕਰ ਰਹੇ। ਬੀਤੇ ਦਿਨੀ ਜਦੋਂ ਨੋ ਕੌਨਫੀਡੈਂਸ ਮੋਸ਼ਨ ਆਉਂਦਾ ਜਾਂ ਬੇਭਰੋਸਗੀ ਦਾ ਜਿਹੜਾ ਮਤਾ ਲੈ ਕੇ ਆਉਂਦਾ, ਉਹਦੇ ਵਿੱਚ ਲੋਕਾਂ ਦੇ ਵਿੱਚ ਮੈਂ ਦੇਖਿਆ ਬਹਿਸ ਬੜੀ ਚੱਲ ਰਹੀ ਸੀ।
ਵੱਖਰੇ ਵੱਖਰੇ ਪਾਰਟੀਆਂ ਦੇ ਵੱਖਰੇ ਵੱਖਰੇ ਸਮਰਥਕ ਆਪਣੇ ਵਿਚਾਰ ਦੇ ਰਹੇ ਸੀ। ਕਿਸੇ ਨੂੰ ਲੱਗ ਰਿਹਾ ਸੀ ਕਿ ਰਾਹੁਲ ਗਾਂਧੀ ਨੇ ਵਧੀਆ ਸਪੀਚ ਕੀਤੀ ਆ, ਕਿਸੇ ਨੂੰ ਨਰਿੰਦਰ ਮੋਦੀ ਦੀ ਸਪੀਚ, ਵੈਸੇ ਤਾਂ ਉਹ ਵਧੀਆ ਓਰੇਟਰ ਆ, ਉਹਨਾਂ ਦੀ ਸਪੀਚ ਬੜੀ ਵਧੀਆ ਲੱਗ ਰਹੀ ਸੀ। ਹਾਲਾਂਕਿ ਜੇ ਮੈਂ ਆਪਣਾ ਨਜ਼ਰੀਆ ਦੱਸਾਂ, ਮੈਨੂੰ ਕੋਈ ਵੀ ਸਪੀਚ ਪਸੰਦ ਨਹੀਂ ਆਈ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਪਰ ਸੋਸ਼ਲ ਮੀਡੀਆ 'ਤੇ ਇਹਨਾਂ ਸਪੀਚਿਸ ਨੂੰ ਲੈ ਕੇ ਬਹੁਤ ਦਿਲਚਸਪੀ ਬਣੀ ਹੋਈ ਸੀ, ਬਹੁਤ ਉਤਸੁਕਤਾ ਸੀ, ਲੋਕ ਬੜੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ। ਅਤੇ ਜਦੋਂ ਦੋਨੇ ਸਪੀਚਿਸ ਹੋ ਗਈਆਂ, ਕਿਉਂਕਿ 9 ਅਗਸਤ ਨੂੰ ਰਾਹੁਲ ਗਾਂਧੀ ਨੇ ਲਗਭਗ 36 ਮਿੰਟ ਤੱਕ ਦੀ ਸਪੀਚ ਉਹਨਾਂ ਨੇ ਦਿੱਤੀ ਆ, ਆਪਣਾ ਭਾਸ਼ਣ ਦਿੱਤਾ ਨੋ ਕੌਨਫੀਡੈਂਸ ਮੋਸ਼ਨ 'ਤੇ, ਅਤੇ ਜਿੱਥੋਂ ਤੱਕ ਨਰਿੰਦਰ ਮੋਦੀ ਦਾ ਸਵਾਲ ਆ, ਉਹਨਾਂ ਨੇ ਅਗਲੇ ਦਿਨ ਇਹਦਾ ਜਵਾਬ ਦਿੱਤਾ। ਭਾਰਤ ਦੇ ਪ੍ਰਧਾਨ ਮੰਤਰੀ ਨੇ ਉਹ 2 ਘੰਟੇ 'ਤੇ ਲਗਭਗ 20 ਮਿੰਟ ਦੀ ਹੋ ਗਈ ਸੀ। ਇਸ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਬੜਾ ਵਿਚਾਰ ਵਟਾਂਦਰਾ ਚੱਲ ਰਿਹਾ ਸੀ, ਆਪਸ ਦੇ ਵਿੱਚ ਬੜੇ ਡਿਬੇਟ ਹੋ ਰਹੇ ਸੀ। ਪਰ ਹੈਰਾਨੀ ਦੀ ਗੱਲ ਉਦੋਂ ਆਈ ਜਦੋਂ ਇਹ ਪਤਾ ਲੱਗਾ ਕਿ ਇਸ ਵਾਰੀ ਰਾਹੁਲ ਗਾਂਧੀ ਦੀ ਸਪੀਚ ਨੂੰ ਲੈ ਕੇ ਲੋਕਾਂ ਦੇ ਵਿੱਚ ਵਧੇਰੇ ਦਿਲਚਸਪੀ ਸੀ, ਬਲਕਿ ਲੋਕਾਂ ਨੇ ਰਾਹੁਲ ਗਾਂਧੀ ਦੀ ਸਪੀਚ ਨੂੰ ਵਧੇਰੇ ਤਰਜੀਹ ਦਿੱਤੀ। ਇਹ ਸੁਣ ਕੇ ਇੱਕ ਵਾਰੀ ਤਾਂ ਯਕੀਨ ਨਹੀਂ ਹੋਇਆ, ਅਤੇ ਫਿਰ ਅੰਕੜੇ ਲੈਣ ਦੀ ਕੋਸ਼ਿਸ਼ ਕੀਤੀ। ਵੈਸੇ ਨਰਿੰਦਰ ਮੋਦੀ ਜਾਂ ਭਾਰਤ ਦੇ ਪ੍ਰਧਾਨ ਮੰਤਰੀ ਦੀ ਸਪੀਚ ਇੰਨੀ ਕੁ ਉਬਾਊ ਸੀ, ਜਾਂ ਇਹ ਕਹਿ ਲਓ ਇੰਨੀ ਕੁ ਬੋਰਿੰਗ ਸੀ, ਇਸ ਦਾ ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਦੀ ਟੈਲੀਗ੍ਰਾਫ ਇੱਕ ਵੈਸਟ ਬੰਗਾਲ ਤੋਂ, ਕੈਲਕਟਾ ਤੋਂ, ਕਲਕੱਤੇ ਤੋਂ ਇੱਕ ਪੇਪਰ ਛਪਦਾ, ਤੁਸੀਂ ਅਕਸਰ ਸ਼ਾਇਦ ਉਹ ਪੜ੍ਹਿਆ ਵੀ ਹੋਵੇ, ਉਹਨਾਂ ਨੇ ਇੱਕ ਬੜੀ ਹੀ ਇੰਟਰਸਟਿੰਗ ਹੈਡਲਾਈਨ ਦਿੱਤੀ ਸੀ। ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਾਂ ਲਿਖ ਕੇ ਅੱਗੇ ਬਲਾ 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 ਕਰਤਾ, ਯਾਨੀ ਕਿ ਹੁਣ ਤੁਸੀਂ ਆਪਣੇ ਆਪ ਸਮਝੀ ਜਾਓ ਕਿ ਉਹ ਬੋਲੇ ਕਿੰਨਾ। ਖੈਰ ਇਹ ਉਹਨਾਂ ਦਾ ਆਪਣਾ ਤਰੀਕਾ ਸੀ, ਸਿਰਫ ਇਹ ਲੋਕਾਂ ਨੂੰ ਦੱਸਣ ਦਾ ਕਿ ਜਿਹੜੀ ਗੱਲ ਦੀ ਤਵੱਕੋ ਜਾਂ ਜਿਸ ਗੱਲ ਦੀ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਬੋਲਣਗੇ, ਉਹਨਾਂ ਨੇ ਬੋਲਿਆ ਨਹੀਂ। ਪਰ ਹਾਂ, ਉਹਨਾਂ ਦੀ ਜਿਹੜੀ ਸਪੀਚ ਸੀ, ਤੁਸੀਂ ਇੱਕ ਚੀਜ਼ ਦੇਖੋ ਕਿ 50 ਵਾਰੀ ਉਹਨਾਂ ਨੇ ਕਾਂਗਰਸ ਦਾ ਨਾਮ ਲਿਆ, 18 ਵਾਰ ਉਹਨਾਂ ਨੇ ਮਨੀਪੁਰ ਦਾ ਨਾਂ ਲਿਆ, ਨੋ ਕੌਨਫੀਡੈਂਸ ਮੋਸ਼ਨ, ਬੇਭਰੋਸਗੀ ਦੇ ਮਤੇ ਨੂੰ ਉਹਨਾਂ ਨੇ 10 ਵਾਰੀ ਆਪਣੀ ਸਪੀਚ ਦੇ ਵਿੱਚ ਦੁਹਰਾਇਆ। ਇਸੇ ਤਰ੍ਹਾਂ ਮੋਦੀ ਨੂੰ 9 ਵਾਰ, ਇੰਡੀਆ ਜਿਹੜਾ ਨਵਾਂ ਅਲਾਇੰਸ ਬਣਿਆ ਵਿਰੋਧੀ ਪਾਰਟੀਆਂ ਦਾ, ਉਸ ਨੂੰ 8 ਵਾਰ, ਪਰਿਵਾਰਵਾਦ ਨੂੰ 7 ਵਾਰ, ਇਸੇ ਤਰ੍ਹਾਂ ਗਾਂਧੀ ਨੂੰ 5 ਵਾਰ, ਇਸੇ ਤਰ੍ਹਾਂ 6 ਵਾਰੀ ਅਧੀਰ ਰੰਜਨ ਚੌਧਰੀ ਕਾਂਗਰਸ ਦੇ ਲੋਕ ਸਭਾ ਦੇ ਵਿੱਚ ਆਪੋਜੀਸ਼ਨ ਦੇ ਲੀਡਰ ਨੇ, ਅਤੇ ਉਹਨਾਂ ਨੂੰ ਪਿਛਲੇ ਦਿਨਾਂ 'ਚ ਸਸਪੈਂਡ ਵੀ ਕਰ ਦਿੱਤਾ ਸੀ, ਉਹਨਾਂ ਦਾ ਵੀ ਨਾਂ ਲਿਆ। ਘਮੰਡੀਆ ਸ਼ਬਦ ਵੀ 5 ਵਾਰੀ ਯੂਜ਼ ਕੀਤਾ, ਅਤੇ UPA 4 ਵਾਰੀ, ਇਸੇ ਤਰ੍ਹਾਂ ਬਹੁਮਤ 3 ਵਾਰੀ, ਇਹ ਤਮਾਮ ਤਰ੍ਹਾਂ ਦੇ ਸ਼ਬਦ ਉਹਨਾਂ ਨੇ ਯੂਜ਼ ਕੀਤੇ। ਕੋਈ ਸਾਈਕੋ ਅਨੈਲਿਸਿਸ ਜੇ ਇਹਦਾ ਮਨੋਵਿਗਿਆਨਿਕ ਵਿਸ਼ਲੇਸ਼ਣ ਕਰਨਾ ਹੋਵੇ, ਤਾਂ ਫਿਰ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਆ, ਉਹ ਚਾਹੁੰਦੇ ਤਾਂ ਹੈ ਕਿ ਭਾਰਤ ਕਾਂਗਰਸ ਮੁਕਤ ਹੋ ਜਾਵੇ, ਇਹ ਗੱਲ ਕਹਿੰਦੇ ਵੀ ਆ, ਪਰ ਉਹ ਆਪ ਹਜੇ ਆਪਣੀ ਮਾਨਸਿਕਤਾ ਦੇ ਵਿੱਚ ਜਾਂ ਆਪਣੇ ਜ਼ਿਹਨੀ ਤੌਰ 'ਤੇ ਉਹ ਕਾਂਗਰਸ ਤੋਂ ਮੁਕਤ ਨਹੀਂ ਹੋ ਰਹੇ, ਕਿਉਂਕਿ ਵਾਰ ਵਾਰ ਕਾਂਗਰਸ ਤਾਂ ਉਹ ਕਹਿ ਰਹੇ ਆ, ਪਰ ਕਿਤੇ ਨਾ ਕਿਤੇ ਇਹ ਗੱਲ ਸਿੱਧੀ ਰਾਹੁਲ ਗਾਂਧੀ 'ਤੇ ਜਾ ਰਹੀ ਹੁੰਦੀ ਆ। ਕਈ ਵਾਰ ਅਸੀਂ ਸ਼ਬਦ ਜਾਂ ਕਿਸੇ ਦਾ ਨਾਮ ਲੈਣ ਤੋਂ ਗੁਰੇਜ਼ ਕਰਦੇ ਹਾਂ, ਪਰ ਸਾਡਾ ਇਸ਼ਾਰਾ ਉਸੇ ਵੱਲ ਹੁੰਦਾ, ਇਹ ਵੀ ਤੁਹਾਨੂੰ ਪਤਾ। ਖੈਰ ਬਾਅਦ ਦੇ ਵਿੱਚ ਇਹਦੇ ਸਾਰੇ ਅੰਕੜੇ ਆਏ, ਰਾਹੁਲ ਗਾਂਧੀ ਨੇ ਜੋ ਬੋਲਿਆ ਉਸ ਬਾਰੇ ਤਾਂ ਆਪਾਂ ਜ਼ਿਕਰ ਕਰ ਹੀ ਚੁੱਕੇ ਹਾਂ, ਲੇਕਿਨ ਜਦੋਂ ਨਵਭਾਰਤ ਟਾਈਮਜ਼ ਆਫ ਇੰਡੀਆ ਦਾ ਇੱਕ ਹਿੰਦੀ ਦਾ ਪੇਪਰ ਆ, ਉਹਨੇ ਜਦੋਂ ਇਹਦਾ ਸਰਵੇ ਦਿੱਤਾ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਹ ਸਪੀਚ ਹੋ ਗਈ, ਕਿਉਂਕਿ ਅਗਲੇ ਦਿਨ ਤੋਂ ਬਹੁਤ ਸਾਰੇ ਅੰਕੜੇ ਆਉਣ ਲੱਗ ਗਏ, ਉਹਦੇ ਵਿੱਚ ਤੁਸੀਂ ਦੇਖੋ 90% ਲੋਕਾਂ ਨੇ ਰਾਹੁਲ ਗਾਂਧੀ ਦੀ ਸਪੀਚ ਨੂੰ ਵਧੀਆ ਮੰਨਿਆ, ਉਹਨਾਂ ਨੂੰ ਜ਼ਿਆਦਾ ਪਸੰਦ ਆਈ, ਅਤੇ ਕੇਵਲ 10% ਲੋਕਾਂ ਨੇ ਮੋਦੀ ਦੀ ਸਪੀਚ ਨੂੰ ਜਾਂ ਨਰਿੰਦਰ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ ਦੀ ਸਪੀਚ ਨੂੰ ਵਧੀਆ ਕਿਹਾ। ਇਹ ਬਹੁਤ ਹੈਰਾਨ ਕਰਨ ਵਾਲੇ ਜਿਹੜੇ ਅੰਕੜੇ ਸੀ, ਕਿਉਂਕਿ ਨਰਿੰਦਰ ਮੋਦੀ ਨੂੰ ਓਰੇਟਰ ਜਾਂ ਵਧੀਆ ਵਕਤਾ ਮੰਨਿਆ ਜਾਂਦਾ, ਰਾਹੁਲ ਗਾਂਧੀ ਨੂੰ ਕੋਈ ਵਧੀਆ ਵਕਤਾ ਨਹੀਂ ਮੰਨਿਆ ਜਾਂਦਾ। ਖੈਰ ਇਸ ਤੋਂ ਬਾਅਦ ਤੁਹਾਨੂੰ ਇੱਕ ਐਂਕਰ ਦਾ ਵੀ ਪਤਾ ਹੋਣਾ, ਜਿਨ੍ਹਾਂ ਦਾ ਨਾਂ ਹੈ ਰੂਬਿਕਾ ਲਿਆਕਤ। ABBP ਤੋਂ ਬਾਅਦ ਅੱਜ ਕੱਲ੍ਹ ਉਹ ਰਿਪਬਲਿਕ TV ਦੇ ਵਿੱਚ ਚਲੇ ਗਏ ਨੇ, ਖੈਰ ਉਹ ਇੱਕ ਵੱਖਰੀ ਗੱਲ ਆ, ਪਰ ਆਮ ਤੌਰ 'ਤੇ ਉਹਨਾਂ ਨੂੰ ਮੋਦੀ ਦੇ ਜਾਂ ਭਾਰਤ ਦੇ ਪ੍ਰਧਾਨ ਮੰਤਰੀ ਦੇ ਬੜੇ ਵੱਡੇ ਸਮਰਥਕ ਮੰਨਿਆ ਜਾਂਦਾ। ਹੁਣ ਤੁਸੀਂ ਦੇਖੋ ਇਹਨਾਂ ਨੇ ਵੀ ਆਪਣੇ ਇੱਕ ਸਰਵੇ ਦੇ ਵਿੱਚ 66% ਤੋਂ ਵੀ ਵੱਧ ਇਹ ਗੱਲ ਕਹੀ ਆ ਕਿ ਜਿਹੜਾ ਨਰਿੰਦਰ ਮੋਦੀ ਦਾ ਭਾਸ਼ਣ ਸੀ ਉਹ ਕੋਈ ਵਧੀਆ ਨਹੀਂ ਸੀ, ਬਲਕਿ ਰਾਹੁਲ ਗਾਂਧੀ ਦਾ ਭਾਸ਼ਣ ਜ਼ਿਆਦਾ ਵਧੀਆ ਸੀ, ਅਤੇ BJP ਦੇ ਜਿਹੜੇ ਸਮਰਥਕ ਆ ਜਾਂ ਉਹਨਾਂ ਨੂੰ 34% ਨੂੰ ਕੇਵਲ ਪ੍ਰਧਾਨ ਮੰਤਰੀ ਦਾ ਜਿਹੜਾ ਭਾਸ਼ਣ ਸੀ ਉਹ ਵਧੀਆ ਲੱਗਿਆ।
इत्थे भी किते ना किते पिछे रह गए। उस तो बाद सत्या हिंदी है एक डिजिटल मीडियम, तुसी अक्सर उत्थे खबरां देखते होंगे, डिस्कशन देखते होंगे, यूट्यूब ते वो काफ़ी आउंदा। उन्होंने जो किया तो 93% लोगों ने कहा कि राहुल गांधी का वधिया, तो केवल 7% ने कहा कि प्रधानमंत्री नरेंद्र मोदी की स्पीच उन्होंने वधिया लगी। तो फिर एक होर अंकड़ा मैं तुहानू दसदा, संसद टीवी, हुण संसद टीवी है जिहड़ा किसे टाइम तुहानू याद होना लोकसभा टीवी हुंदा सी, या किसे वक्त तुहानू इह वी याद होना राज्यसभा हुंदा सी, दो वक्रे वक्रे सी। पर जदों तो यह नवीं सरकार आई है इन्होंने मिला के एक टीवी करता संसद टीवी। इहदा जदों अंकड़ा आया तो यह भी बड़ा हैरान करन वाला सी, क्योंकि प्रधानमंत्री नरेंद्र मोदी की स्पीच नू 2,30,000 लोगों ने देखा जदों उन्होंने इहदा जिक्र किया या इहदा आंकलन किया, इहदा विश्लेषण किया, जबकि राहुल गांधी की स्पीच नू 3,40,000 लोगों ने उस वक्त देख रहे होंदे जदों इह स्पीच चल रही हुंदी आ, उस वक्त लाइव उन्होंने किन्ने देख रहे होंदे आ, इन्हां ने इहदा भी विश्लेषण किया। सो इत्थे भी किते ना किते बाजी मार जांदे ने। उस तो बाद जिहड़े यूट्यूब दे मैट्रिक्स हुंदे ने वी किस तरह डायनमिक्स हुंदे ने, चलदे किस तरह, इन्हां दे विच वी पता लगा कि पिछले काफ़ी समयां तों जिस तरह दे वीडियोज़ चाहे राहुल गांधी दे होण ते चाहे नरेंद्र मोदी दे होण, तुसीं देखो जिहड़ा ऑडियंस आ रहा उत्थे लगभग जिहड़े व्यूज़ मिल रहे ने ਉਹ ਜੇ ਉਹਦਾ ਔਸਤ ਕੱਢ ਲਈ ਜਾਵੇ, ਇਹ ਸਾਰੇ ਵੀਡੀਓ 'ਚ ਕੋਈ ਇੱਕ ਵੀਡੀਓ 'ਤੇ ਮੈਂ ਗੱਲ ਨਹੀਂ ਕਰ ਰਿਹਾ, ਇਕੱਲੇ ਸਪੀਚ ਦੀ ਗੱਲ ਨਹੀਂ ਕਰ ਰਿਹਾ, ਇਹਦਾ ਅੰਕਲਨ ਹੋਇਆ ਕਿ ਪਿਛਲੇ ਕੁਛ ਸਮਿਆਂ ਤੋਂ ਜਿਹੜੇ ਵੀਡੀਓਜ਼ ਆ ਰਹੇ ਨੇ ਉਹਨਾਂ ਨੂੰ 56,000 ਜਿਹੜੇ ਵਿਊਜ਼ ਆ ਉਹ ਤਾਂ ਨਰਿੰਦਰ ਮੋਦੀ ਨੂੰ ਮਿਲ ਰਹੇ ਆ, ਜਦਕਿ ਔਸਤਨ 3,43,000 ਵਿਊਜ਼ ਰਾਹੁਲ ਗਾਂਧੀ ਨੂੰ ਮਿਲ ਰਹੇ ਆ ਯੂਟਿਊਬ 'ਤੇ। ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰਨ ਵਾਲੀ ਗੱਲ ਆ। ਇੱਕ ਹੋਰ ਚੀਜ਼ ਆਈ, ਤੁਸੀਂ ਦੇਖਿਆ ਹੋਣਾ ਜਿਹੜਾ ਵੀ ਕੋਈ ਪ੍ਰੋਗਰਾਮ ਹੁੰਦਾ, ਜਿਵੇਂ ਸਾਡਾ ਵੀ ਪ੍ਰੋਗਰਾਮ ਹੁੰਦਾ, ਥੱਲੇ ਤੁਸੀਂ ਕਮੈਂਟਸ ਦਿੰਦੇ ਹੋ। ਇੱਥੇ ਇਹ ਵੀ ਪਤਾ ਲੱਗਾ ਕਿ ਜਿਹੜੇ ਵੀਡੀਓ ਦੇ ਕਮੈਂਟਸ ਆਉਂਦੇ ਨੇ ਉਹ, ਜਦਕਿ ਮੋਦੀ ਦੇ ਉਦੋਂ ਕਮੈਂਟ ਕੇਵਲ 137 ਕਮੈਂਟਸ ਆਏ ਨੇ, ਅਤੇ ਜਦਕਿ ਰਾਹੁਲ ਗਾਂਧੀ ਦੀ ਸਪੀਚ ਦੇ 1700 ਕਮੈਂਟਸ ਆਏ ਨੇ। ਇਹ ਅੰਕੜੇ ਆਪਣੇ ਆਪ ਬੜੇ ਹੈਰਾਨ ਕਰਨ ਵਾਲੇ ਨੇ, 10 ਗੁਣਾ ਜ਼ਿਆਦਾ। ਇਸੇ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਜਦੋਂ ਹੋਰ ਅੱਗੇ ਵੱਧਦੀਆਂ ਨੇ ਤਾਂ ਹੋਰ ਵੀ ਕਈ ਅੰਕੜੇ ਆਉਂਦੇ ਨੇ। ਜੇ ਮੈਂ ਟਵਿੱਟਰ ਦੀ ਗੱਲ ਕਰਾਂ, ਟਵਿੱਟਰ 'ਤੇ ਅਕਸਰ ਫੋਲੋ ਕੀਤਾ ਜਾਂਦਾ, ਉੱਥੇ ਨਰਿੰਦਰ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਬਹੁਤ ਵੱਡੀ ਫੋਲੋਇੰਗ ਆ, 9,90,00,000 ਉਹਨਾਂ ਦੇ ਫੋਲੋਅਰਸ ਨੇ, ਅਤੇ ਰਾਹੁਲ ਗਾਂਧੀ ਬਹੁਤ ਪਿੱਛੇ ਆ, ਕੇਵਲ 2,40,00,000 ਉਹਨਾਂ ਦੇ ਫੋਲੋਅਰਸ ਆ। ਪਰ ਤੁਸੀਂ ਦੇਖੋ ਕਿ ਉੱਥੇ ਵੀ ਜਿਹੜੇ ਟਵੀਟ ਵੀ ਕਰਦੇ ਆ ਇਹ, ਇੱਥੇ ਵੀ ਲਗਭਗ 4 ਗੁਣਾ ਜਿਹੜੇ ਆ ਉਹ ਹੁਣ ਵੱਧ ਜਿਹੜੇ ਟਵੀਟਸ ਆ ਉਹਨਾਂ ਨੂੰ ਲਾਈਕ ਕੀਤਾ ਜਾਂਦਾ, ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗਾ। ਔਰ ਇਸ ਤੋਂ ਬਾਅਦ ਜਿਹੜੇ ਟਵੀਟ ਕਰਦੇ ਨੇ ਰਾਹੁਲ ਗਾਂਧੀ, ਆਮ ਤੌਰ 'ਤੇ ਔਸਤਨ 2 ਟਵੀਟ ਕਰਦੇ ਆ, ਜਦਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 10 ਟਵੀਟ ਹੁੰਦੇ ਆ। ਇੱਥੋਂ ਦੀ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਆ। ਜਿਹੜੇ ਲਾਈਕਸ ਨੇ, ਲਾਈਕਸ ਵੀ ਪਿਛਲੇ ਦਿਨਾਂ ਦੇ ਵਿੱਚ 41,260 ਦੇ ਕਰੀਬ ਉਹਨਾਂ ਨੂੰ ਔਸਤਨ ਲਾਈਕਸ ਜਾ ਰਹੇ ਨੇ, ਜਦਕਿ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਉਸ ਦੇ ਵਿੱਚ 21,919 ਲਾਈਕਸ ਆਏ ਨੇ। ਇੱਥੇ ਵੀ ਕਿਤੇ ਨਾ ਕਿਤੇ ਫਰਕ ਪੈ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਜਦੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਰੀਟਵੀਟਸ ਦੇ ਵਿੱਚ ਵੀ ਕਈ ਵਾਰੀ ਤੁਸੀਂ ਰੀਟਵੀਟ ਕਰਦੇ ਹੋ, ਤੁਹਾਨੂੰ ਕੋਈ ਚੰਗੀ ਚੀਜ਼ ਲੱਗਦੀ ਆ, ਤੁਸੀਂ ਉਹਨੂੰ ਅੱਗੇ ਵਧਾ ਦਿੰਦੇ ਹੋ, ਕਈ ਵਾਰੀ ਤੁਹਾਡੀ ਉਹਦੇ ਨਾਲ ਕੋਈ ਸਹਿਮਤੀ ਵੀ ਨਹੀਂ ਹੁੰਦੀ, ਪਰ ਤੁਸੀਂ ਚਾਹੁੰਦੇ ਹੋ ਕਿ ਬਾਕੀ ਲੋਕ ਵੀ ਇਹਨੂੰ ਦੇਖਣ। ਉਹਦੇ ਵਿੱਚ ਵੀ ਰਾਹੁਲ ਗਾਂਧੀ ਕਿਤੇ ਨਾ ਕਿਤੇ ਬਾਜ਼ੀ ਮਾਰਦੇ ਹੋਏ ਦਿਖਾਈ ਦਿੰਦੇ ਨੇ, ਜਿਹਦੇ ਵਿੱਚ 9,941 ਦੇ ਕਰੀਬ ਰੀਟਵੀਟਸ ਹੋਏ, ਅਤੇ ਜਦਕਿ ਪ੍ਰਧਾਨ ਮੰਤਰੀ ਦੇ 4,299 ਦੇ ਕਰੀਬ। ਇਹ ਸਾਰੇ ਜਦੋਂ ਅੰਕੜੇ ਆਉਂਦੇ ਨੇ ਤਾਂ ਵਾਕਿਆ ਬਹੁਤ ਹੈਰਾਨ ਕਰਨ ਵਾਲੇ ਨੇ, ਅਤੇ ਇਸੇ ਕਰਕੇ ਉਹਨਾਂ ਦੀ ਜਿਹੜੀ ਛਵੀ ਆ ਜਾਂ ਅਕਸ ਆ ਉਹ ਵੀ ਤੁਸੀਂ ਦੇਖ ਸਕਦੇ ਹੋ ਪਿਛਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਉੱਭਰ ਕੇ ਆ ਰਿਹਾ। ਖਾਸ ਤੌਰ 'ਤੇ ਮੈਂ ਰਾਹੁਲ ਗਾਂਧੀ ਦੀ ਗੱਲ ਕਰ ਰਿਹਾ। ਫੇਸਬੁੱਕ 'ਤੇ ਤੁਸੀਂ ਦੇਖੋ ਇਸੇ ਭਾਸ਼ਣ ਨੂੰ, ਇਸੇ ਸਪੀਚ ਨੂੰ 74,00,000 ਵਿਅਕਤੀਆਂ ਨੇ ਰਾਹੁਲ ਗਾਂਧੀ ਨੂੰ ਦੇਖਿਆ, ਜਦਕਿ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਫੇਸਬੁੱਕ 'ਤੇ 56,00,000 ਲੋਕਾਂ ਨੇ ਦੇਖਿਆ। ਔਰ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਦਾ ਕਿ ਇੱਥੇ ਵੀ ਜਿਹੜੀ ਫੋਲੋਇੰਗ ਆ ਰਾਹੁਲ ਗਾਂਧੀ ਦੀ ਬਹੁਤ ਥੱਲੇ ਆ, ਕੇਵਲ 67,00,000 ਲੋਕ, 67 ਲੋਕ ਜਿਹੜੇ ਆ ਉਹ ਰਾਹੁਲ ਗਾਂਧੀ ਨੂੰ ਫੋਲੋ ਕਰਦੇ ਆ, ਜਦਕਿ ਪ੍ਰਧਾਨ ਮੰਤਰੀ ਨੂੰ 4,80,00,000 ਦੇ ਕਰੀਬ ਫੋਲੋ ਕਰਦੇ ਨੇ ਫੇਸਬੁੱਕ 'ਤੇ। ਇੰਨਾ ਫਰਕ ਆ। ਪਰ ਜਦੋਂ ਇਸ ਸਪੀਚ ਦੀ ਗੱਲ ਆਉਂਦੀ ਆ ਤਾਂ ਉੱਥੇ 18,00,000 ਵਿਅਕਤੀ ਵੱਧ ਦੇਖਦਾ ਉਹਨਾਂ ਨੂੰ।
यूट्यूब पर भी तुसी देखो राहुल गांधी 19 लाख लोगों ने ते जबकि नरेंद्र मोदी 16 लाख लोगों ने ते इसे तरह ट्विटर पर मैं तुहानू उन्हां दी फॉलोइंग तो दस ही दी उत्थे भी जिहड़े रीट्वीट आ उह वध होए ने। यह सारा कुछ कित ना कि शख्सियत भी उभर के आता यह मैं तुम्हें जरूर दसदा कि पिछले दिनों के जी राहुल गांधी की खास तौर पर भारत जोड़ो यात्रा से उस तो बाद उन्हों का आभार हों नज़र आ रहा तो वह जिमें जाके कदे झोने च वड़ के उत्थे पनीरी लाने लग जाते कदे ट्रक ड्राइवर ना बह जाते कदे किसी होर व्यक्ति ना कदे किसी नूं जफ्फी पा लेंदे उन्हों का इस तरह का एक व्यक्तित्व या एक तरह की इस तरह की शख्सियत लोगों तक जा रही है। जबकि नरेंद्र मोदी की जिहड़ी शख्सियत आ वह एक बहुत स्ट्रोंग लीडर दी कि दुश्मनों का नाश करते या विरोधी पार्टियों नूं टिकन नहीं दिंदे उन्हां दे खिलाफ ईडी छड्डदे इस तरह का भी जिहड़ा इमेज उभर के आ रहा। हुण भारत के लोग किस तरह के इमेज नूं पसंद करते हैं तो किस तरह के लोग जिहड़े आ वह कि नरम जिहड़ा कोई शख्सियत का मालिक आ उस नूं पसंद करते या जिहड़ा कि बहुत स्ट्रोंग आ एक स्ट्रोंग लीडर उभर रहा उहनूं लाइक करते आ। ये खैर आने वाला समा दसूगा पर पिछले दिनों के जो ट्रेंड्स आए हैं खास तौर पर सोशल मीडिया को लैके इन चीज़ों ने सारे लोगों को बहुत हैरान किया। तुसी देख रहे सी कनेक्ट शीशा, मैं मनप्रीत रंधावा।